पंजाब च 2022 दीआं विधानसभा चोणां नूं लै के कांग्रेस नूं वड्डा झटका लग्गिआ है, जिस दे विच फतेह जंग सिंह भाजपा अते बलविंदर सिंह लाडी भाजपा च शामिल होए ने। ये आगू फसली बटेरे बन गए ने, जिहड़े पासे नूं फसल देखी जांदी है ये उस पासे नूं तुर पैंदे आ। जदों तक चोणां दा ऐलान नहीं हुंदा, कागज भरन दा आखरी समां नहीं आउंदा, उदों तक ये वफादारियां इस तरह बदलदियां रहणगियां। इस तरह इन्हां लोकां ने एक दूजे पासे नूं जांदे रहना। ये जिहड़ा गठजोड़ होया कैप्टन अमरिंदर सिंह दा भारतीय जनता पार्टी दा ते सरदार सुखदेव सिंह ढींडसा दा, ये गठजोड़ शायद कोई नवां नतीजा पैदा कर दे। ये मौसम है जिहड़ा वो अदला बदलियां दा आया वा, इहदे विच कोई पता नहीं कि रात नूं बंदा कांग्रसी होवे सवेर नूं अकाली बन जाए, रात नूं बंदा अकाली होवे सवेर नूं भाजपाई जां कांग्रसी बन जाए। कुछ नहीं अजे कहा जा सकता कि कदों किने दूजे पासे नूं पलटी मार जाणी। पीएम मोदी वालों भी पंजाब च 5 जनवरी नूं फेरी की जा रही है, राहुल गांधी वालों 3 जनवरी नूं फेरी की जा रही है। इन्हां ने एक मैदान चुनिया पिछले लंबे समय तो, जदों 1996 दे विच सब तो पहली बार अकाली दल ने उत्थे रैली की सी किली चालां दे विच। अज ही अखबारों के खबर छपी है कि वह लोग आपकी जमीन खाली रखते हैं, जो खासकर चोणों का वक्त होना वटे खासे पैसे राजसी पार्टियां तो मिल जाते। उम्मीद है कि प्रधानमंत्री पंजाब दे विच जो आउणगे वह कोई ना कोई इत्थे हर हालत दे विच कोई पैकेज मंगा, बंदी सिंघां दी रिहाई, आर्थिक पैकेज, किसानों का कर्जा माफ अजिही किया जा सकता है। आम आदमी पार्टी के वलों भी 2022 दीआं विधानसभा चोणां लई 15 उम्मीदवारां दी सूची जारी की गई है। आम आदमी पार्टी सरदार सुखबीर सिंह बादल तो बाद दूजी अजिही पार्टी है जिन्हें सब तेजी नाल अपने उम्मीदवारां दी सूची जारी की। किसान मजदूर संघर्ष कमेटी की भी अज मुख्यमंत्री नाल मीटिंग हुई है, जिस तो बाद उन्होंने मंगा मनण दा भरोसा दिता गया ते उन्होंने उत्थों रेलवे ट्रैकां तो धरने चक ले। वह कहते भी 4 जनवरी नूं सानूं दुबारा समा देता, हाल की घड़ी असी ट्रैक खाली करते ने, रेलां काफ़ी रद्द हो चुकियां सी, पंजाब दा नुकसान बड़ा होया। मैं अक्सर कहना कि इस तरह के कम ना किते जाण। जे मोर्चे तुसीं किसानां ने लाए वो 32 किसान जथेबंदियों के आगुआ करके नहीं पूरा होया, उत्थे सारी लुकाई भाई लालो जिन्ने से सारे कट्ठे से मलक भागों के खिलाफ, लोगों करके थोड़ी लड़ाई जीती गई है। जे अज तुसी लोगों तंग करोगे, लोग तंग परेशान होंगे, लोग थोड़े नाल टुट गए तो फिर ये लड़ाई जीती नहीं जा सकती होंगी। D5 चैनल पंजाबी देख रहे सारे दर्शकों का स्वागत है, मैं रमनदीप कौर एक मेरी भी सुनो प्रोग्राम लैके हाजिर हाँ। इस प्रोग्राम विच असी वख-वख मुद्दों पर विचार चर्चा करते हैं, तो विचार चर्चा करने लिए मेरे नाल सीनियर एडिटर जसपाल सिंह ढिल्लों जी जुड़ते हैं। सब तो पहला उन्हों का स्वागत कर लेने, सत श्री अकाल सर। सत श्री अकाल सर। पंजाब च 2022 दीआं विधानसभा चोणां नूं लैके कांग्रेस नूं वड्डा झटका लग्गिआ है, जिस दे विच फतेह जंग सिंह भाजपा अते बलविंदर सिंह लाडी भाजपा च शामिल होए ने, इन्हां नूं तुसीं किवें देखदे हो? रमनदीप कौर, इस वेले चोणां दा मौसम है, अज कल पार्टियां दे विच आगुआं दीआं कदरां कीमतां नहीं रहियां, ये आगू फसली बटेरे बन गए ने, जिहड़े पासे नूं फसल देखी जाती है ये उस पासे नूं तुर पैंदे आ। क्योंकि कोई समा हुंदा सी जदों पार्टियां दे विच आगुआं नूं लियाउण वास्ते बड़ा कठोर रस्ता आउंदा सी, उस कठोर रस्ते दे जरिए वह लोग जांदे सी, कई कई साल दरगाह बिछाई जांदे। अज कल ये युग नवां आ गया, महल्ले च किसी पता नहीं हुंदा ते महल्ले दे बाहर वड्डी फ्लैक्स लगी हुंदी आ, सीनियर कांग्रेस आगू, सीनियर भाजपाई आगू, सीनियर अकाली आगू, जे उन्हां दा नाम लग्या होवे तां लिखिया होगा आम आदमी पार्टी का एक आम चेहरा। इस करके कदरां कीमतां लगातार सुंगड़ रहियां ने, ते जिहड़ा मौसम दे मुताबक कई मौसम विज्ञानी हुंदे ने जिन्हां नूं माड़ी माड़ी समझ आउण लग जाती है कि किहदे ते जावे,
ये बारे सब तो वध राम विलास पासवान होंदे सी केंद्रीय मंत्री। वो जे डॉक्टर मनमोहन सिंह की सरकार आई तां वी मंत्री, वाजपेई साहब की सरकार आई मंत्री, इन्हां दी मोदी साहब की सरकार दे विच वी मंत्री। उन्हां बारे कहा जांदा सी कि सब तो वड्डा मौसम विज्ञानी है, देख लैंदे ने कि किहड़ा मौसम आउण लगदा है, उस पासे वल नूं भी हीरा कत्त लैंदे ने। ਇਹ ਜਿਹੜੇ ਤੁਸੀਂ ਗੱਲ ਕੀਤੀ ਹੈ, ਅਜੇ ਜਦੋਂ ਤੱਕ ਚੋਣਾਂ ਦਾ ਐਲਾਨ ਨਹੀਂ ਹੁੰਦਾ, ਕਾਗਜ਼ ਭਰਨ ਦਾ ਆਖਰੀ ਸਮਾਂ ਨਹੀਂ ਆਉਂਦਾ, ਉਦੋਂ ਤੱਕ ਇਹ ਵਫਾਦਾਰੀਆਂ ਇਸੇ ਤਰ੍ਹਾਂ ਬਦਲਦੀਆਂ ਰਹਿਣਗੀਆਂ, ਇਸੇ ਤਰ੍ਹਾਂ ਇਹਨਾਂ ਲੋਕਾਂ ਨੇ ਇੱਕ ਦੂਜੇ ਪਾਸੇ ਨੂੰ ਜਾਂਦੇ ਰਹਿਣਾ। ਸੋ ਤੁਸੀਂ ਗੱਲ ਕੀਤੀ ਹੈ ਫਤਿਹ ਜੰਗ ਸਿੰਘ ਬਾਜਵਾ, ਜਿਹੜੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਦੇ ਭਰਾ ਨੇ, ਇਸ ਤੋਂ ਇਲਾਵਾ ਬਲਵਿੰਦਰ ਸਿੰਘ ਲਾਡੀ, क्योंकि कैप्टन अमरिंदर सिंह जिहड़े 9.5 साल इस राज दे मुख मंत्री रहे। फतेह सिंह बाजवा दे मुंडे नूं तां पिछे जे नौकरी देण वाला भी कम चल पिया सी पुलिस डिपार्टमेंट दे विच। कुछ दिन पहला उन्होंने आपदे हल्के दे विच कदगां जिहड़ा उन्हां दा हल्का हैगा उहदे विच इक रैली कीती सी बहुत वड्डी। इन्हां दे घर दे विच वी रौला चलदा हैगा, उन्होंने कांग्रेस की रैली कराई सी। लेकिन 2022 इन्हां नूं लगता कि शायद ये जिहड़ा गठजोड़ होया कैप्टन अमरिंदर सिंह दा, भारतीय जनता पार्टी दा ते सरदार सुखदेव सिंह ढींडसा दा, ये गठजोड़ शायद कोई नवां नतीजा पैदा कर देवे, आस हरेक नूं हुंदी है। कांग्रेस अपने तौर पर अपना प्रचार कर रही है, श्रोमणी अकाली दल ਦੇ ਪ੍ਰਧਾਨ ਸੁਖਵੀਰ ਸਿੰਘ ਬਾਦਲ ਉਹ ਬਿਨਾਂ ਰੁਕੇ ਆਪਣੇ ਪ੍ਰਚਾਰ 'ਚ ਲੱਗੇ ਹੋਏ ਨੇ। ਭਾਰਤੀ ਜਨਤਾ ਪਾਰਟੀ ਦੇ ਆਗੂ ਨੂੰ ਨਵੀਂ ਮਤਲਬ ਇਹ ਗੱਠਜੋੜ ਜਿਹੜਾ ਬਣਿਆ ਹੈਗਾ, ਹੁਣ ਤੱਕ ਤਾਂ ਉਹ ਅਕਾਲੀ ਦਲ ਦੇ ਪਿਛਲਾ ਗੋ ਬਣੇ ਹੋਏ ਸੀ, 23 ਸੀਟਾਂ ਲੜਦੇ ਹੁੰਦੇ ਸੀ ਅਕਾਲੀ ਦਲ ਦੇ ਨਾਲ ਰਲ ਕੇ, ਇਕੱਲੇ ਕਦੇ ਅੱਜ ਤੱਕ ਉਹ ਕਾਮਯਾਬ ਹੋਏ ਨਹੀਂ ਅਤੇ ਨਾ ਹੋਣੇ ਸੀ। ਇਸੇ ਕਰਕੇ ਉਹਨਾਂ ਨੇ ਇੱਕ ਨਵਾਂ ਗੱਠਜੋੜ ਜਿਹੜਾ ਪੰਜਾਬ ਦੀਆਂ ਚੋਣਾਂ ਵਾਸਤੇ ਲੈ ਕੇ ਆਂਦਾ, ਇਸੇ ਕਰਕੇ ਉਹਨਾਂ ਨੇ ਖੇਤੀ ਦੇ ਕਾਨੂੰਨ ਰੱਦ ਕੀਤੇ ਸੀ। ਸੋ ਫਤਿਹ ਜੰਗ ਸਿੰਘ ਬਾਜਵਾ ਕੁਝ ਹੋਰ ਕਾਂਗਰਸ ਨੂੰ ਛੱਡ ਕੇ ਅਕਾਲੀ ਦਲ ਕਾਂਗਰਸ ਨੂੰ ਛੱਡ ਕੇ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਗੱਠਜੋੜ ਹੈ ਉਹਦੇ ਵਿੱਚ ਸ਼ਾਮਿਲ ਹੋਏ ਨੇ, ਪਰ ਉਹ ਸ਼ਾਮਿਲ ਭਾਰਤੀ ਜਨਤਾ ਪਾਰਟੀ 'ਚ ਹੋਏ ਨੇ। ਸੋ ਅਗਲੇ ਦਿਨਾਂ ਵਿੱਚ ਅਜੇ ਤੁਹਾਨੂੰ ਹੋਰ ਜਾਂਦੇ ਨਜ਼ਰ ਆਉਣਗੇ, ਉਹ ਅਕਾਲੀਆਂ 'ਚੋਂ ਵੀ ਹੋ ਸਕਦੇ ਆ, ਕਾਂਗਰਸੀਆਂ 'ਚੋਂ ਵੀ ਹੋ ਸਕਦੇ ਆ, ਹੋ ਸਕਦਾ ਆਮ ਆਦਮੀ ਵਾਲੇ ਵੀ ਪਾਸਾ ਬਦਲ ਲੈਣ, ਪਾਲਾ ਬਦਲ ਲੈਣ, ਕਿਉਂਕਿ ਟਿਕਟਾਂ ਤੋਂ ਬਾਅਦ ਉਹਨਾਂ ਦੇ ਵਿੱਚ ਵੀ ਖਿੱਚ ਤੂ ਚੱਲ ਰਹੀ ਹੈ ਕਈ ਖੇਤਰਾਂ ਦੇ ਵਿੱਚ, ਜਿਵੇਂ ਰੋਪੜ ਤੋਂ ਉਹਨਾਂ ਨੇ ਆਪਦੇ ਵਿਧਾਇਕ ਅਮਰਜੀਤ ਸਿੰਘ ਸੰਧੋਆ ਦੀ ਟਿਕਟ ਕੱਟਤੀ ਹੈ, ਪਟਿਆਲਾ ਦਿਹਾਤੀ ਤੋਂ ਡਾਕਟਰ ਬਲਵੀਰ ਸਿੰਘ ਨੂੰ ਟਿਕਟ ਦੇਤੀ ਹੈ, ਖੇਤੀਬਾੜੀ ਮੰਤਰੀ ਪੰਜਾਬ ਕਾਕਾ ਰਣਦੀਪ ਸਿੰਘ ਦੇ ਭਰਾ ਜਸਦੀਪ ਸਿੰਘ ਨਿੱਕੂ ਉਹਨਾਂ ਨੇ ਵੱਖਰਾ ਆਪਣਾ ਰਾਗ ਅਲਾਪਣਾ ਸ਼ੁਰੂ ਕਰ ਦਿੱਤਾ। ਕਈ ਸੀਟਾਂ ਦੇ ਉੱਤੇ ਇਹ ਵੱਖਰੇ ਵੱਖਰੇ ਰਾਗ ਜਿਹੜੇ ਆ ਉਹ ਲਾਪੇ ਜਾ ਰਹੇ ਨੇ। ਅਗਲੇ ਦਿਨਾਂ ਦੇ ਵਿੱਚ ਕਿੱਥੇ ਜਾਂਦੇ ਨੇ, ਕਿੱਥੇ ਜਾ ਕੇ ਖੜ੍ਹਦੇ ਨੇ, ਇਹ ਸਮਾਂ ਦੱਸੇਗਾ। ਲੇਕਿਨ ਇਹ ਮੌਸਮ ਹੈ ਜਿਹੜਾ ਉਹ ਅਦਲਾ ਬਦਲੀਆਂ ਦਾ ਆਇਆ ਵਾ, ਇਹਦੇ ਵਿੱਚ ਕੋਈ ਪਤਾ ਨਹੀਂ ਕਿ ਰਾਤ ਨੂੰ ਬੰਦਾ ਕਾਂਗਰਸੀ ਹੋਵੇ ਸਵੇਰ ਨੂੰ ਅਕਾਲੀ ਬਣ ਜੇ, ਰਾਤ ਨੂੰ ਬੰਦਾ ਅਕਾਲੀ ਹੋਵੇ ਸਵੇਰ ਨੂੰ ਭਾਜਪਾਈ ਜਾਂ ਕਾਂਗਰਸੀ ਬਣ ਜੇ, ਇਹ ਕੁਝ ਨਹੀਂ ਅਜੇ ਕਿਹਾ ਜਾ ਸਕਦਾ ਕਿ ਕਦੋਂ ਕਿਹਨੇ ਦੂਜੇ ਪਾਸੇ ਨੂੰ ਪਲਟੀ ਮਾਰ ਜਾਣੀ ਹੈ। ਜੀ ਉੱਥੇ 2022 ਦੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਸਾਰੀਆਂ ਪਾਰਟੀਆਂ ਵੱਲੋਂ ਰੈਲੀਆਂ ਕੀਤੀਆਂ ਜਾ ਰਹੀਆਂ ਨੇ, ਉੱਥੇ ਹੀ ਪੀਐਮ ਮੋਦੀ ਵੱਲੋਂ ਵੀ ਪੰਜਾਬ 'ਚ 5 ਜਨਵਰੀ ਨੂੰ ਫੇਰੀ ਕੀਤੀ ਜਾ ਰਹੀ ਹੈ ਅਤੇ ਰਾਹੁਲ ਗਾਂਧੀ ਵੱਲੋਂ 3 ਜਨਵਰੀ ਨੂੰ ਫੇਰੀ ਕੀਤੀ ਜਾ ਰਹੀ ਹੈ। ਉਹਨਾਂ ਦੀ ਇਸ ਫੇਰੀ ਨੂੰ ਤੁਸੀਂ ਕਿਸ ਨਜ਼ਰੀਏ ਨਾਲ ਦੇਖਦੇ ਹੋ? ਦੇਖੋ, ਇਹਨਾਂ ਨੇ ਇੱਕ ਮੈਦਾਨ ਚੁਣਿਆ ਪਿਛਲੇ ਲੰਬੇ ਸਮੇਂ ਤੋਂ, ਜਦੋਂ 1996 ਦੇ ਵਿੱਚ ਸਭ ਤੋਂ ਪਹਿਲੀ ਵਾਰ ਅਕਾਲੀ ਦਲ ਨੇ ਉੱਥੇ ਰੈਲੀ ਕੀਤੀ ਸੀ ਕਿਲੀ ਚਾਲਾਂ ਦੇ ਵਿੱਚ। ਅੱਜ ਹੀ ਅਖਬਾਰਾਂ ਦੇ ਵਿੱਚ ਖਬਰ ਛਪੀ ਹੈ ਕਿ ਉਹ ਲੋਕ ਆਪਦੀ ਜ਼ਮੀਨ ਖਾਲੀ ਰੱਖਦੇ ਆ ਜਦੋਂ ਖਾਸ ਕਰ ਚੋਣਾਂ ਦਾ ਵਕਤ ਹੋਵੇ, ਉਹਨਾਂ ਨੂੰ ਉਹਦੇ ਵੱਟੇ ਖਾਸੇ ਪੈਸੇ ਇਹ ਰਾਜਸੀ ਪਾਰਟੀਆਂ ਤੋਂ ਮਿਲ ਜਾਂਦੇ ਨੇ। ਕਿਲੀ ਚਾਲਾਂ ਦੇ ਵਿੱਚ 14 ਦਸੰਬਰ ਨੂੰ ਆਪਣਾ 100 ਸਾਲਾ ਅਕਾਲੀ ਦਲ ਨੇ ਮਨਾਇਆ, 3 ਜਨਵਰੀ ਨੂੰ ਕਾਂਗਰਸ ਪਾਰਟੀ ਵੱਲੋਂ ਉੱਥੇ ਵੱਡੀ ਰੈਲੀ ਕੀਤੀ ਜਾ ਰਹੀ ਹੈ ਜਿਹਦੇ ਵਿੱਚ ਉਹਨਾਂ ਦੇ ਵੱਡੇ ਆਗੂ ਰਾਹੁਲ ਗਾਂਧੀ ਪਹੁੰਚ ਰਹੇ ਨੇ। ਇਹ ਰੈਲੀ
कांग्रेस कह रही है कि उन्होंने इतिहासक रैली होगी, वड्डी होगी, ये वड्डी गिनती दे विच लोगों की शमूलीयत कराई जाएगी, क्योंकि कांग्रेस इस वेले सरकार दे विच है। सरकार दे विच कठ-बठ करने सौखे होंदे ने, उन्हां नूं सरकारी मशीनरी भी साथ दिंदी है, सो उत्थे ओह रैली रखी हुई है। दूजे पासे 5 जनवरी नूं फिरोजपुर दे विच एक वड्डी रैली भारतीय जनता पार्टी वल्लों कीती जा रही है। भारतीय जनता पार्टी दे विच उत्थे कई वड्डे आगू हैगे ने, खासकर सुरजीत जियाणी जिन्हां दा फाजिलका दे नाल संबंध है, वो भारतीय जनता पार्टी दे आगू ने। कमल शर्मा इन्हां दे फिरोजपुर नाल संबंधित हुंदे सी, ते हाल ही दे विच जिहड़ा दल बदल गए करके एक बंदा कांग्रेस चो गया है, राणा गुरबीर सिंह सोढ़ी। इस करके इन्होंने कुछ सोच के रखा होगा कि प्रधानमंत्री साहब का वध तो वध लाहा लिया जाए। कैप्टन अमरिंदर सिंह उन्हां दे नाल ने, सरदार सुखदेव सिंह ढींडसा उन्हां दे नाल ने, उन्हां नूं उम्मीद है कि उत्थे कठ-बठ चंगा हो जाएगा। उन्होंने उत्थे रैली नूं चुनिया है, उम्मीद की जा रही है कि प्रधानमंत्री साहब पंजाब वास्ते कोई ना कोई आर्थिक पैकेज चंडीगढ़ पंजाब नूं दिता जा सकता है। होर भी है, अज सुखबीर सिंह बादल होरां दा बयान भी छप गया कि असीं मंग करांगे कि चंडीगढ़ पंजाब नूं दिता जाए। मैनूं कई वारी बड़ी हासी आउंदी है कि 1996 तो बाद जदों तुसीं भारतीय जनता पार्टी दे मौरी चढ़े सी, 3 बार तुहाडी सरकार बनी। भारतीय जनता पार्टी दे नाल सुखबीर सिंह बादल केंद्र दे विच डिप्टी वजीर रहे, उप राज्य मंत्री राजमंत्री रहे, राजमंत्री दे तौर ते 14 तो इन्हां दी धर्म पत्नी बीबी हरसिमरत कौर भारतीय जनता पार्टी दे नाल कैबिनेट दे वजीर सी, कैबिनेट मंत्री सीगे। उदों पता नहीं इन्हां नूं क्यों याद नहीं आया, 14 च तां सरकार भी आपदी सी, उदों इह चंडीगढ़ नहीं आया। हुण जदों दूजियां पार्टियां ने कहना शुरू करता, खासकर सरदार सुखदेव सिंह ढींडसा ने, तां देखिया कि बगदी गंगा दे विच असीं भी हत्थ धोल गए। सुखबीर सिंह होरां ने भी बयान देता कि चंडीगढ़ पंजाब नूं देना चाहीदा सी, भाव वेले दे राग कवेले दीआं टक्करां, जदों समां सी हत्थ च पावर सी। जे इन्ना गंभीरता तुसीं मंत्री मंडल की कुर्सी लैण दी थां ते पंजाब दे हितां लई कीता हुंदा, आ 2 दिन पहला गजेंद्र शेखावत तुहाडे बारे टिप्पणी करके गए ने कि गांधी परिवार ते बादलां करके पंजाब दा विकास नहीं होया। जिहड़ा भाईवाल सीगे तुहाडे, उन्होंने तुहाडे बारे टिप्पणी की है, क्योंकि जदों इह खेती कानून बने तुसीं हमायत की कि इह तां कानून ही बड़े वधिया बनाए ने, बड़े उच्च कोटी दे बनाए ने। बाद दे विच 95 साल दे बजुर्ग सरदार प्रकाश सिंह बादल तो भी कहाता, बाद दे विच उन्हां बयानां तो पिछे हटना पिया। सो जे उस वेले तुसीं करवाया हुंदा तां अज इह मुद्दा ही नहीं सी रहना। इस करके उम्मीद है कि प्रधानमंत्री पंजाब दे विच जदों आउणगे, उह कोई ना कोई इत्थे हर हालत दे विच कोई पैकेज मंगां, बंदी सिंघां दी रिहाई, आर्थिक पैकेज, किसानां दा कर्जा माफ, अजिही कीता जा सकता है। जिहड़ी गल जिहड़ा हैगा प्रधानमंत्री दे दौरे तो आसा ने, जे उन्हां आसा ते बूर ना पिया ते फिर जिहड़े छड छड के प्रधानमंत्री वल नूं जांदे ने भारतीय जनता पार्टी दे विच, उन्हां दा की बणेगा। आम आदमी पार्टी दे वल्लों भी 2022 दीआं विधानसभा चोणां लई 15 उम्मीदवारां दी सूची जारी की गई है। आम आदमी पार्टी सरदार सुखबीर सिंह बादल तो बाद दूजी अजिही पार्टी है जिन्हें सब तेजी नाल अपने उम्मीदवारों की सूची जारी की है। हुण तक उन्होंने 73 उम्मीदवार एलाने जा चुके ने, 27 ते 17 44 रह गए उन्होंने, जिहड़ियां सीटां ते उन्होंने नहीं एलानिया। हो सकता है जे तक किसी दा आस होई कि फलानी पार्टी साढ़े नाल आ सकती है, उहदे विच उह जा सकते हैं। जिहड़ी अज सूची एलान की है, ये चमकौर साहब तो डॉक्टर चरणजीत सिंह, बठिंडा शहर तो जगरूप सिंह गिल, जिहड़े किसी वेले कैप्टन अमरिंदर सिंह दे बहुत नेड़लियां चो हुंदे सी, उन्होंने
ਉਹ ਨਗਰ ਨਿਗਮ ਬਠਿੰਡੇ ਦੇ ਮੇਅਰ ਵੀ ਰਹੇ ਨੇ ਪਰੰਤੂ ਜਿਹੜੇ ਮੌਜੂਦਾ ਵਿੱਤ ਮੰਤਰੀ ਨੇ ਮਨਪ੍ਰੀਤ ਸਿੰਘ ਬਾਦਲ ਉਹਨਾਂ ਦੇ ਨਾਲ ਉਹਨਾਂ ਦੀ ਗੱਲ ਚੱਲੀ ਨਹੀਂ ਜਿਹਦੇ ਕਰਕੇ ਉਹਨਾਂ ਨੇ ਛੱਡ ਕੇ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ ਤੇ ਬਠਿੰਡੇ ਦੇ ਵਿੱਚ ਉਹ ਲੱਗਦਾ ਹੈ ਕਿ ਵੱਡੀ ਢਾਹ ਲਾਉਣਗੇ 15 ਦੀ ਹੋਰ ਸੂਚੀ ਜਿਹੜੀ ਆ ਉਹਨਾਂ ਨੇ ਜਾਰੀ 5ਵੀਂ ਸੂਚੀ ਜਾਰੀ ਕਰਤੀ ਹੈ ਹੁਣ ਦੇਖਣਾ ਹੋਵੇਗਾ ਕਿ ਉਹਨਾਂ ਦੇ ਜਿਹੜੇ ਬਾਕੀ ਉਮੀਦਵਾਰ ਰਹਿੰਦੇ ਆ ਉਹ ਕਦੋਂ ਤੱਕ ਐਲਾਨ ਕਰਦੇ ਆ ਜਾਂ ਉਹਨਾਂ ਦਾ ਕਿਸੇ ਨਾਲ ਸੰਬੰਧ ਇਹ ਵੀ ਚਰਚਾਵਾਂ ਨੇ ਕਿ ਜਿਹੜਾ ਸੰਯੁਕਤ ਸਮਾਜ ਮੋਰਚਾ ਬਣਿਆ ਕਿਸਾਨਾਂ ਵਾਲਾ ਹੋ ਸਕਦਾ ਇਹਦੇ ਨਾਲ ਉਹਨਾਂ ਦਾ ਕੋਈ ਸੀਟਾਂ ਦੀ ਵੰਡ ਵਗੈਰਾ ਹੋ ਜਾਵੇ ਉਹ ਇਹਨਾਂ ਨੂੰ ਵਿੱਚ ਲੈ ਲੈਣ ਅਤੇ ਸ਼ਾਇਦ ਅਗਲੇ ਸਮੇਂ ਦੇ ਵਿੱਚ ਕਿਸਾਨ ਉਹਨਾਂ ਦੀ ਹਮਾਇਤ ਕਰ ਦੇਣ ਅਜੇ ਕੁਛ ਨਹੀਂ ਕਹਿ ਸਕਦੇ ਜਦੋਂ ਤੱਕ ਹੁੰਦਾ ਨਹੀਂ ਆਸ ਹੁੰਦੀ ਹੈ ਪਰ 73 ਉਮੀਦਵਾਰ ਜਾਰੀ ਕਰਕੇ ਸ਼੍ਰੋਮਣੀ ਅਕਾਲੀ ਦਲ ਤੋਂ ਬਾਅਦ ਆਮ ਆਦਮੀ ਪਾਰਟੀ ਦੂਜੀ ਪਾਰਟੀ ਬਣ ਗਈ ਹੈ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਜਿਹੜਾ ਉਹਨਾਂ ਦਾ ਸੀਰਤ ਚੱਲਦਾ ਕਿ ਕੌਣ ਹੋ ਸਕਦਾ ਕੌਣ ਨਹੀਂ ਹੋ ਸਕਦਾ ਉਹ ਜਿਹੜਾ ਸਸਪੈਂਸ ਬਣਿਆ ਹੋਇਆ ਸੀ ਉਹ ਉਹਨਾਂ ਨੇ ਕਲੀਅਰ ਕਰ ਦਿੱਤਾ ਹੈਗਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਵੀ ਅੱਜ ਮੁੱਖ ਮੰਤਰੀ ਨਾਲ ਮੀਟਿੰਗ ਹੋਈ ਹੈ ਜਿਸ ਤੋਂ ਬਾਅਦ ਉਹਨਾਂ ਨੂੰ ਮੰਗਾਂ ਮੰਨਣ ਦਾ ਭਰੋਸਾ ਦਿੱਤਾ ਗਿਆ ਤੇ ਉਹਨਾਂ ਨੇ ਉੱਥੋਂ ਰੇਲਵੇ ਟਰੈਕਾਂ ਤੋਂ ਧਰਨੇ ਚੱਕ ਲਏ ਨੇ ਆਪਣੇ ਜਿਹੜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਹੈ ਇਹਦਾ ਜ਼ਿਆਦਾ ਬੇਸ ਅੰਮ੍ਰਿਤਸਰ ਦੇ ਨਾਲ ਸੰਬੰਧਿਤ ਹੈ ਉਹਨਾਂ ਦੇ ਜਿਹੜੇ ਮੁਖੀ ਨੇ ਸਤਨਾਮ ਸਿੰਘ ਪੰਨੂ ਅਤੇ ਸਰਵਨ ਸਿੰਘ ਪਧੇਰ ਇਹ ਜਦੋਂ 32 ਕਿਸਾਨ ਜਥੇਬੰਦੀਆਂ ਨੇ ਇਕੱਠੇ ਹੋ ਕੇ ਧਰਨਾ ਦਿੱਤਾ 26 ਜਨਵਰੀ ਦੀ ਘਟਨਾ ਤੋਂ ਬਾਅਦ ਇਹਨਾਂ ਨੂੰ ਪਹਿਲਾਂ ਤੋਂ ਹੀ ਪਾਸੇ ਰੱਖਿਆ ਇਹਨਾਂ ਨੇ ਆਪਣੇ ਪ੍ਰੋਗਰਾਮ ਦਿੱਤੇ ਇਹ ਸੰਯੁਕਤ ਕਿਸਾਨ ਮੋਰਚੇ ਦਾ ਹਿੱਸਾ ਨਹੀਂ ਜਦੋਂ ਇਹਨਾਂ ਨੇ ਦੇਖਿਆ ਕਿ ਉਹਨਾਂ ਦੇ ਨਾਲ ਸਰਕਾਰ ਮੀਟਿੰਗਾਂ ਕਰਦੀ ਆ ਸਾਡੇ ਨਾਲ ਮੀਟਿੰਗਾਂ ਨਹੀਂ ਕਰਦੀ ਇਹਨਾਂ ਨੇ ਰੇਲਾਂ ਰੋਕੀਆਂ ਮੰਗਾਂ ਰੱਖੀਆਂ ਉਸ ਸੰਬੰਧ ਦੇ ਵਿੱਚ ਅੱਜ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਇਹਨਾਂ ਦੇ ਨਾਲ ਮੀਟਿੰਗ ਕੀਤੀ ਉਹ ਕਹਿੰਦੇ ਵੀ ਸਾਡੀਆਂ ਸਾਰੀਆਂ ਹੀ ਮੰਗਾਂ ਮੰਨ ਲਈਆਂ ਜਿਹੜੇ ਇਹ ਸੰਯੁਕਤ ਆਪਣਾ ਕਿਸਾਨ ਸੰਘਰਸ਼ ਕਮੇਟੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜਿਹੜੇ ਕਾਰਕੁਨ ਨੇ ਆਗੂ ਨੇ ਉਹ ਕਹਿੰਦੇ ਵੀ 4 ਜਨਵਰੀ ਨੂੰ ਸਾਨੂੰ ਦੁਬਾਰਾ ਸਮਾਂ ਦੇ ਤਾ ਹਾਲ ਦੀ ਘੜੀ ਅਸੀਂ ਟਰੈਕ ਖਾਲੀ ਕਰਤੇ ਨੇ ਰੇਲਾਂ ਕਾਫੀ ਰੱਦ ਹੋ ਚੁੱਕੀਆਂ ਸੀ ਪੰਜਾਬ ਦਾ ਨੁਕਸਾਨ ਬੜਾ ਹੋਇਆ ਮੈਂ ਅਕਸਰ ਕਹਿੰਦਾ ਕਿ ਇਸ ਤਰ੍ਹਾਂ ਦੇ ਕੰਮ ਨਾ ਕੀਤੇ ਜਾਣ ਕਈ ਵਾਰੀ ਐਡਵਾਂਸ ਲੋਕਾਂ ਨੇ ਬੁਕਿੰਗਾਂ ਕੀਤੀਆਂ ਹੁੰਦੀਆਂ ਕਿਸੇ ਦਾ ਵਿਆਹ ਆ ਕਿਸੇ ਦਾ ਕੁਛ ਹੈ ਜੇ ਮੋਰਚੇ ਤੁਸੀਂ ਕਿਸਾਨਾਂ ਨੇ ਲਾਏ ਉਹ 32 ਕਿਸਾਨ ਜਥੇਬੰਦੀਆਂ ਦੇ ਆਗੂਆਂ ਕਰਕੇ ਨਹੀਂ ਪੂਰਾ ਹੋਇਆ ਉੱਥੇ ਸਾਰੀ ਲੁਕਾਈ ਭਾਈ ਲਾਲੋ ਜਿੰਨੇ ਸੀ ਉਹ ਸਾਰੇ ਇਕੱਠੇ ਸੀ ਮਲਕ ਭੌਗੋਂ ਦੇ ਖਿਲਾਫ ਲੋਕਾਂ ਕਰਕੇ ਤੁਹਾਡੀ ਲੜਾਈ ਜਿੱਤੀ ਗਈ ਹੈ ਜੇ ਅੱਜ ਤੁਸੀਂ ਲੋਕਾਂ ਨੂੰ ਤੰਗ ਕਰੋਗੇ ਲੋਕ ਤੰਗ ਪਰੇਸ਼ਾਨ ਹੋਣਗੇ ਲੋਕ ਤੁਹਾਡੇ ਨਾਲ ਟੁੱਟ ਗਏ ਤਾਂ ਫਿਰ ਇਹ ਲੜਾਈ ਜਿੱਤੀ ਨਹੀਂ ਜਾ ਸਕਦੀ ਹੁੰਦੀ ਸੋ ਚੰਗੀ ਗੱਲ ਕੀਤੀ ਕਿ ਉਹਨਾਂ ਨੇ ਜਿਹੜੇ ਟਰੈਕ ਰੇਲਵੇ ਦੇ ਖਾਲੀ ਕਰ ਦਿੱਤੇ ਨੇ ਰੇਲਵੇ ਪਟੜੀਆਂ 'ਤੇ ਹੁਣ ਕਿਸਾਨ ਨਹੀਂ ਬੈਠਣਗੇ 4 ਜਨਵਰੀ ਤੱਕ ਉਹ ਕਹਿੰਦੇ ਵੀ ਇੱਕ ਵਾਰ ਅਸੀਂ ਜਿਹੜਾ ਹੈਗਾ ਅਗਲੀ ਮੀਟਿੰਗ ਸਾਡੀ ਸੱਦੀ ਗਈ ਹੈ ਉਦੋਂ ਤੱਕ ਅਸੀਂ ਟਰੈਕਾਂ 'ਤੇ ਨਹੀਂ ਜਾਂਦੇ ਅਗਲੀ ਮੀਟਿੰਗ 'ਚ ਕੀ ਫੈਸਲਾ ਹੁੰਦਾ ਕੋਈ ਫੈਸਲਾ ਉਸ ਤੋਂ ਬਾਅਦ ਲਿਆ ਜਾਵੇਗਾ ਮੈਨੂੰ ਲੱਗਦਾ ਕਿ 4 ਤਰੀਕ ਨੂੰ ਇਹਨਾਂ ਨੇ ਮੀਟਿੰਗ ਸੱਦੀ ਹੈ ਅਤੇ 10 ਤਰੀਕ ਤੋਂ ਪਹਿਲਾਂ ਇੱਥੇ ਚੋਣ ਜ਼ਾਬਤਾ ਲਾਗੂ ਹੋ ਜਾਵੇਗਾ ਫਿਰ ਇਹ ਜਿੰਨੇ ਧਰਨੇ ਧੁਰਨੇ ਲੱਗੇ ਹੋਏ ਨੇ ਸਾਰੇ ਪਾਸੇ ਉਹ ਪਾਸੇ ਹੋ ਜਾਣਗੇ ਅਤੇ ਲੋਕਾਂ ਨੇ ਵੋਟਾਂ ਦੇ ਵਿੱਚ ਵੋਟਾਂ ਵੇਲੇ ਪਤਾ ਨਹੀਂ ਕੀ ਕਰਨਾ ਹੈ ਕੀ ਨਹੀਂ ਕਰਨਾ ਇਹ ਤਾਂ ਆਉਣ ਵਾਲਾ ਸਮਾਂ ਹੀ 'ਤੇ ਹੀ ਨਿਰਭਰ ਕਰੇਗਾ ਜੀ ਲੁਧਿਆਣਾ ਧਮਾਕਾ ਮਾਮਲੇ 'ਚ ਜਸਵਿੰਦਰ ਸਿੰਘ ਮੁਲਤਾਨੀ ਦੀ ਗ੍ਰਿਫਤਾਰੀ ਹੋਈ ਹੈ ਜਿਸ ਤੋਂ ਬਾਅਦ ਉਸਦੇ ਪਿਤਾ ਦਾ ਬਿਆਨ ਸਾਹਮਣੇ ਆਇਆ ਕਿ ਮੇਰੇ ਪੁੱਤਰ ਨੂੰ ਜਾਣ ਬੁੱਝ ਕੇ ਫਸਾਇਆ ਜਾ ਰਿਹਾ ਉਹਨਾਂ ਦੇ ਇਸ ਬਿਆਨ ਨੂੰ ਤੁਸੀਂ ਕਿਵੇਂ ਦੇਖਦੇ ਹੋ ਗ੍ਰਿਫਤਾਰੀ ਨਹੀਂ ਹੋਈ ਉਹ ਜਰਮਨ ਦੇ ਵਿੱਚ ਰਹਿੰਦਾ ਹੈ ਉਹਦਾ ਨਾਂ ਸਾਹਮਣੇ ਆਇਆ ਕਿ ਮਾਸਟਰ ਮਾਈਂਡ ਉਹ ਸੀ ਕਿਉਂਕਿ ਜਿਹੜਾ ਉਹ ਸਿੱਖ ਫਾਰ ਜਸਟਿਸ ਦਾ ਮੁਖੀ ਆ ਗੁਰਪਤ ਪੰਤ ਪੰਨੂ ਉਹਦਾ ਉਹਦੇ ਨਾਲ ਨੇੜਤਾ ਹੈਗੀ ਹੈ ਹੁਸ਼ਿਆਰਪੁਰ ਦਾ ਉਹਦਾ ਪਿੰਡ ਹੈ ਉਹਦੇ ਪਿਤਾ ਨੇ ਕਿਹਾ ਕਿ ਉਹ ਤਾਂ ਇੱਥੇ ਕਦੇ ਆਇਆ ਹੀ ਨਹੀਂ ਜਦੋਂ ਦਾ ਗਿਆ ਹੈ ਤਾਰਾਂ ਜੁੜਦੀਆਂ ਸੀ ਕਿ ਇਹ ਤਾਰਾਂ ਉਹਦੇ ਨਾਲ ਜੁੜੀਆਂ ਹੋਈਆਂ ਨੇ ਉਹਦੇ ਪਿਤਾ ਨੇ ਇਸ ਗੱਲ ਨੂੰ ਕਲੀਅਰ ਕੀਤਾ ਕਿ ਬਿਲਕੁਲ ਮੇਰੇ ਪੁੱਤਰ ਦਾ ਅਜਿਹਾ ਕੋਈ ਸੰਬੰਧ ਨਹੀਂ ਕਿਸੇ ਦੇ ਨਾਲ ਉਹਦਾ ਬਿਲਕੁਲ ਤਲਕਾਤ ਨਹੀਂ ਜਾਂਚ ਏਜੰਸੀਆਂ ਆਪਣੇ ਕੰਮ ਕਰਦੀਆਂ ਨੇ ਜੇ ਪੁਲਿਸ ਕੋਲ ਕੋਈ ਸੱਚਾ ਕਲਿਊ ਹੋਏਗਾ ਫਿਰ ਪੁਲਿਸ ਨੇ ਇਹ ਨਾਂ ਲਿਆ ਹੋਵੇਗਾ ਇਹ ਜਾਂਚ ਦਾ ਪਿੱਛਾ
ਇਹਦੇ ਬਾਰੇ ਜਾਂਚ ਏਜੰਸੀਆਂ ਸਪਸ਼ਟ ਕਰਨਗੀਆਂ। ਇਹ ਜਸਵਿੰਦਰ ਸਿੰਘ ਮਲਤਾਨੀ ਦਾ ਕੋਈ ਸਬੰਧ ਹੈ ਜਾਂ ਨਹੀਂ ਹੈ, ਆਉਣ ਵਾਲਾ ਸਮਾਂ ਇਹ ਤੇ ਨਿਰਭਰ ਕਰੇਗਾ ਕਿ ਉਹਦਾ ਅਗਲੇ ਦਿਨਾਂ ਦੇ ਵਿੱਚ ਜਿਹੜੀਆਂ ਸਾਰੀ ਜਾਂਚ ਟੀਮ ਲੱਗੀ ਹੋਈ ਹੈ, ਖੰਨਾ ਪੁਲਿਸ ਲੱਗੀ ਹੋਈ ਹੈ, NIA ਲੱਗੀ ਹੋਈ ਹੈ, ਲੁਧਿਆਣੇ ਦੀ ਪੁਲਿਸ ਲੱਗੀ ਹੋਈ ਹੈ, ਇਹ ਦੇ ਬਾਰੇ ਵਿੱਚ ਜਿਹੜੇ ਪੰਜਾਬ ਦੇ DGP ਨੇ ਸਿਧਾਰਥ ਚਟੋਪਾਧਿਆ, ਇਹਨਾਂ ਤੋਂ ਅਗਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ ਕਿ ਕੀ ਉਹਨਾਂ ਦੇ ਕੋਈ ਤਾਰ ਜੁੜਦੇ ਵੀ ਹੈ, ਕਿਉਂ ਇਹ ਗੱਲ ਉੱਠੀ ਹੈ। ਇਹ ਸਾਡੀਆਂ ਜਾਂਚ ਏਜੰਸੀਆਂ ਨੂੰ ਅਗਲੇ ਸਮੇਂ ਦੇ ਵਿੱਚ ਇਹਦੇ ਬਾਰੇ ਕੁਝ ਸਪਸ਼ਟ ਕਰਨਗੀਆਂ। ਪਰ ਉਹਨਾਂ ਦੇ ਪਿਤਾ ਨੇ ਇਹ ਗੱਲ ਜ਼ਰੂਰ ਕਹੀ ਹੈ ਕਿ ਉਹਨਾਂ ਦਾ ਪੁੱਤਰ ਨਿਰਦੋਸ਼ ਹੈ, ਉਹ ਤਾਂ ਕਦੇ ਇੱਥੇ ਆਇਆ ਵੀ ਨਹੀਂ। ਉਹਨਾਂ ਦਾ ਨਾਂ ਕਿਵੇਂ ਲਿਆਂਦਾ ਗਿਆ ਇਹਦੇ ਬਾਰੇ ਜਾਂਚ ਏਜੰਸੀਆਂ ਆਪਣੀ ਸਥਿਤੀ ਸਪਸ਼ਟ ਕਰਨਗੀਆਂ। ਉੱਥੇ ਹੀ ਡਰੱਗ ਮਾਮਲੇ 'ਚ ਫਸੇ ਵਿਕਰਮਜੀਤ ਸਿੰਘ ਮਜੀਠੀਆ ਨੂੰ ਲੈ ਕੇ ਚੰਨੀ ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਕੈਪਟਨ ਨੇ ਚੰਨੀ ਨੂੰ ਬਚਾਉਣ ਲਈ ਪੂਰਾ ਜ਼ੋਰ ਲਗਾਇਆ। ਪਿਛਲੇ ਕਾਫੀ ਸਮੇਂ ਤੋਂ ਜਦੋਂ ਵੀ ਮੁੱਖ ਮੰਤਰੀ ਸਾਹਿਬ ਕਿਸੇ ਸਟੇਜ 'ਤੇ ਬੋਲਦੇ ਨੇ, ਉਹ ਇਹ ਗੱਲ ਕਹਿੰਦੇ ਨੇ ਕਿ ਵਿਕਰਮ ਸਿੰਘ ਮਜੀਠੀਆ ਨੂੰ ਬਚਾਉਣ ਲਈ ਉਹਨਾਂ ਦਾ ਚਾਚਾ ਕੈਪਟਨ ਅਮਰਿੰਦਰ ਸਿੰਘ ਉਹ ਪੈਰ ਪੈਰ 'ਤੇ ਬਚਾਉਂਦਾ ਰਿਹਾ। ਜਿਸ ਦਿਨ ਵਿਕਰਮ ਸਿੰਘ ਮਜੀਠੀਆ 'ਤੇ FIR ਦਰਜ ਕੀਤੀ ਹੈ, ਕੈਪਟਨ ਅਮਰਿੰਦਰ ਸਿੰਘ ਦਾ ਪਿਆਰ ਮਜੀਠੀਆ ਪ੍ਰਤੀ ਮੀਡੀਆ ਦੇ ਵਿੱਚ ਡੁੱਲ ਡੁੱਲ ਕੇ ਪਿਆ। ਉਹਨੇ ਕਿਹਾ ਕਿ ਰਿਪੋਰਟ ਤਾਂ ਸੀਲਬੰਦ ਪਈ ਹੈ, ਇਹਨਾਂ ਨੇ ਕਿਵੇਂ ਉਹਦੇ 'ਤੇ FIR ਦਰਜ ਕਰਤੀ, ਇਹ ਕੈਪਟਨ ਸਾਹਿਬ ਦਾ ਆਪਣਾ ਕੰਮ ਹੈ। ਪਰ ਇਹਦੇ ਨਾਲ ਹੀ ਮੁੱਖ ਮੰਤਰੀ ਚੰਨੀ ਅਤੇ ਕਾਂਗਰਸ ਦੇ ਪ੍ਰਧਾਨ ਸੂਬੇ ਦੇ ਨਵਜੋਤ ਸਿੰਘ ਸਿੱਧੂ, ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਗ੍ਰਹਿ ਮੰਤਰੀ ਨੇ, ਉਹਨਾਂ ਨੇ ਨਾਲ ਦੀ ਨਾਲ ਆੜੇ ਹੱਥੀ ਲਿਆ। ਲੋਕਾਂ ਨੂੰ ਨਜ਼ਰ ਵੀ ਆਉਂਦਾ ਕਿ 18 ਦੀ ਰਿਪੋਰਟ ਦਿੱਤੀ ਹੋਈ ਸੀ ਕੈਪਟਨ ਸਾਹਿਬ, ਜਿਹੜੀ ਸਿੱਟਾਂ ਤੁਸੀਂ ਬਣਾਈਆਂ ਸੀ, ਸਿਧਾਰਥ ਚਟੋਪਾਧਿਆ DGP ਮੌਜੂਦਾ ਕਾਰਜਕਾਰੀ ਅਤੇ ਵਧੀਕ DGP ਹਰਪ੍ਰੀਤ ਸਿੰਘ ਸਿੱਧੂ, ਫਿਰ ਤੁਹਾਡੇ ਐਡਵੋਕੇਟ ਜਨਰਲ ਨੇ ਇਹ 3 ਸਾਲ ਖਲਾਈਆਂ ਕਿਉਂ ਨਾ? ਅਸੀਂ ਨਹੀਂ ਕਹਿੰਦੇ ਕਿ ਮਜੀਠੀਆ ਹੋਰਾਂ ਦਾ ਕੋਈ ਭੂਮਿਕਾ ਹੈਗੀ ਹੈ ਜਾਂ, ਕਿਉਂਕਿ ਇਹ ਕੇਸ ਤਾਂ ਅਕਾਲੀ ਭਾਜਪਾ ਸਰਕਾਰ ਵੇਲੇ ਸਾਹਮਣੇ ਆ ਗਿਆ ਸੀ। ਟਿੱਪਣੀ ਵੀ ਕਰਤੀ ਮੋਹਾਲੀ ਦੀ ਸੈਸ਼ਨ ਅਦਾਲਤ ਨੇ ਕਿ ਮਜੀਠੀਆ ਕੋਈ ਆਮ ਬੰਦਾ ਨਹੀਂ, ਇੱਕ ਵੱਡਾ ਧਾਕੜ ਸਿਆਸਤਦਾਨ ਹੈ ਜਿਹਦਾ ਪੁਰਾਣੇ ਮੁੱਖ ਮੰਤਰੀਆਂ ਦੇ ਨਾਲ ਨਜ਼ਦੀਕੀ ਰਿਸ਼ਤੇਦਾਰੀ ਹੈ, ਉਹ ਆਮ ਬੰਦਾ ਨਹੀਂ ਹੈ। ਅਤੇ ਕੇਸ ਵੀ ਉਹਨਾਂ ਵੇਲੇ ਦਾ ਜਦੋਂ ਪੁਲਿਸ ਦੇ ਬਰਖਾਸਤ DSP ਜਗਦੀਸ਼ ਭੋਲਾ ਨੇ ਉਹਨਾਂ ਦਾ ਨਾਂ ਲਿਆ ਸੀ। ਸੀਨੀਅਰ ਵਕੀਲ ਨਵਕਿਰਨ ਸਿੰਘ ਕਹਿ ਰਹੇ ਨੇ ਕਿ ਮਜੀਠੀਆ ਹੋਰੀਆਂ ਦੀਆਂ ਗੱਡੀਆਂ ਦਾ ਇਸਤੇਮਾਲ ਹੋਇਆ, ਬੈਂਕ ਟ੍ਰਾਂਜੈਕਸ਼ਨਾਂ ਨਹੀਂ, ਉਹਨਾਂ ਦੇ ਘਰ ਦਾ ਇਸਤੇਮਾਲ ਹੋਇਆ। ਇਹ ਸਾਰਾ ਉਸ ਵੇਲੇ ਦਾ ਹੈ ਜਦੋਂ ਇਹ ਸਾਰੀ ਗੱਲ ਉਹ ਕਹਿੰਦੇ ਨੇ। ਸੋ ਚੰਨੀ ਸਾਹਿਬ ਨੇ ਜਿਹੜਾ ਇਲਜ਼ਾਮ ਲਾਇਆ ਹੈ ਕਿ ਕੈਪਟਨ ਅਮਰਿੰਦਰ ਸਿੰਘ ਨੇ, ਕਿਉਂਕਿ 3 ਸਾਲ ਜੇ ਕੈਪਟਨ ਅਮਰਿੰਦਰ ਸਿੰਘ ਨੇ ਇਹ ਰਿਪੋਰਟਾਂ ਖਿਲਾ ਦਿੱਤੀਆਂ ਹੁੰਦੀਆਂ, ਇਹ ਕੇਸ ਕਿਸੇ ਸਿਰੇ ਲੱਗਿਆ ਹੁੰਦਾ ਤਾਂ ਵਿਕਰਮ ਸਿੰਘ ਮਜੀਠੀਆ ਦੇ ਫੈਸਲਾ ਜਾਂ ਟਾਂਡਿਆਂ ਵਾਲੇ ਨਹੀਂ ਜਾਂ ਭਾਂਡਿਆਂ ਵਾਲੇ ਨਹੀਂ, ਕੁਛ ਨਾ ਕੁਛ ਹੁਣ ਤੱਕ ਹੋ ਗਿਆ ਹੁੰਦਾ ਜੋ ਹੋਇਆ ਨਹੀਂ। ਇਸ ਕਰਕੇ ਉਹਨਾਂ ਨੇ ਜਿਹੜੀ ਗੱਲ ਕਹੀ ਹੈ ਚੰਨੀ ਸਾਹਿਬ ਨੇ, ਕੱਲ੍ਹ 2 ਥਾਵਾਂ 'ਤੇ ਉਹਨਾਂ ਦੀਆਂ ਰੈਲੀਆਂ ਸੀ, ਇੱਕ ਸ਼ਾਇਦ ਮੋਗੇ ਵੱਲ ਸੀ, ਇੱਕ ਦੂਜੀ ਰੈਲੀ ਜਿਹੜੀ ਉਹਨਾਂ ਦੀ ਸੀ ਉਹ ਸੀ ਖੰਨੇ ਦੇ ਕੋਲ ਰੋਣੋ ਪਿੰਡ ਦੇ ਵਿੱਚ, ਉੱਥੇ ਉਹਨਾਂ ਨੇ ਇਹ ਗੱਲਾਂ ਦੁਹਰਾਈਆਂ ਆਪਣੀਆਂ। ਸੋ ਕਿਹਾ ਕਿ ਕੈਪਟਨ ਅਮਰਿੰਦਰ ਸਿੰਘ ਕਰਕੇ, ਔਰ ਆਮ ਆਦਮੀ ਪਾਰਟੀ 'ਤੇ ਵੀ ਦੋਸ਼ ਲਾਇਆ ਕਿ ਆਮ ਆਦਮੀ ਪਾਰਟੀ ਦਾ ਦਿੱਲੀ ਦਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਲਿਖਤੀ ਤੌਰ 'ਤੇ ਮਜੀਠੀਆ ਤੋਂ ਮਾਫ਼ੀ ਮੰਗਿਆ। ਉਹਨਾਂ ਦਾ ਸਾਂਸਦ ਸੰਜੇ ਸਿੰਘ ਹੀ ਚੰਗਾ ਜਿਹੜਾ ਅਜੇ ਤੱਕ ਕੇਸ ਲੜ ਰਿਹਾ ਆਪਣਾ, ਜੋ ਮਜੀਠੀਆ ਹੋਰਾਂ ਨੇ ਮਾਣਹਾਨੀ ਦਾ ਉਹਨਾਂ 'ਤੇ ਕੀਤਾ ਹੋਇਆ। ਜੇ ਮੰਨ ਲਓ ਇਹ ਕੇਸ ਦੇ ਵਿੱਚ ਮਜੀਠੀਆ ਹੋਰਾਂ ਨੂੰ ਕਾਨੂੰਨ ਤੌਰ ਦੇ ਉੱਤੇ ਸਜ਼ਾ ਹੋ ਜਾਂਦੀ ਹੈ ਤਾਂ ਜਿਹੜਾ ਸੰਜੇ ਸਿੰਘ ਨੇ ਕੇਸ ਕੀਤਾ ਆਮ ਆਦਮੀ ਪਾਰਟੀ ਵਾਲੇ ਨੇ, ਉਹ ਸਾਫ਼ ਸਾਫ਼ ਬਚ ਜਾਣਗੇ। ਹੁਣ ਦੇਖਣਾ ਹੋਵੇਗਾ ਕਿ ਇਹਦੇ ਵਿੱਚ ਹੁੰਦਾ ਕੀ ਹੈ। ਲੇਕਿਨ ਜਿਹੜਾ ਚੰਨੀ ਹੋਰਾਂ ਨੇ ਦੋਸ਼ ਲਾਇਆ ਹੈਗਾ ਉਹ ਇਹਨਾਂ ਕਾਰਨਾਂ ਕਰਕੇ ਹੀ ਲਾਇਆ ਕਿ ਕੈਪਟਨ ਸਾਹਿਬ ਇਹ 3 ਸਾਲ ਤੁਸੀਂ ਕਿਉਂ ਲਾਤੇ ਰਿਪੋਰਟਾਂ ਖਿਲਾਉਣ 'ਤੇ, ਕਿਹੜਾ ਕਾਰਨ ਸੀ? ਇਹਦੇ ਵਿੱਚ ਕਈ ਜੱਜ ਵੀ ਪਾਸੇ ਹੋਏ ਵੀ ਅਸੀਂ ਇਹ ਕੇਸ ਸੁਣਨਾ ਨਹੀਂ। ਆਖਿਰ ਇਹ ਸਰਕਾਰ ਨੇ ਫੈਸਲਾ ਲਿਆ, ਕੇਸ ਦਰਜ ਕੀਤਾ, ਕੇਸ ਦਰਜ ਕਰਕੇ ਸੈਸ਼ਨ ਅਦਾਲਤ ਮੋਹਾਲੀ ਮਜੀਠੀਆ ਹੋਰਾਂ ਦੀ ਜ਼ਮਾਨਤ ਰੱਦ ਕਰ ਚੁੱਕੀ ਹੈ, ਅਗਾਊਂ ਜ਼ਮਾਨਤ। ਉਹਨਾਂ ਨੇ ਹੁਣ
हाई कोर्ट का रुख किया। उन्होंने वकील ने सीनियर आर एस चीमा साहब, उन्होंने जरिए हाई कोर्ट के उन्होंने राहत मिलती है नहीं मिलती। हाले हाई कोर्ट के छुट्टियां चल रही ने सर्दी दिया, जो अदालत जुड़ेगी उस तो बाद एक केस उत्थे लगेगा। इस सन साढ़े नाल सीनियर एडिटर जसपाल सिंह ढिल्लों होर वख वख मुद्दों ते विचार चर्चा करने लई फिर हाजिर होवांगे। तद तक लई दिओ इजाजत, धन्यवाद। 5 चैनल पंजाबी हुणे सबसक्राइब करो, बैल आइकन ते क्लिक करो। की हुंदी है जमाबंदी, किवें बनदी है वसीयत, जमीन जायदाद दे हर मसले ते करांगे चर्चा। देखना ना भुलना साडा खास प्रोग्राम नायब तहसीलदार.com कानून जायदाद दा।